आम आदमी पार्टी दी एक होर महिला विधायक बुरे तरीके दे नाल फस गई आ और वड्डे सबूत उस महिला विधायक के खिलाफ होने की गल कही जा रही है। केड़ी महिला विधायक है, मामला की है, इस ते बड़ी अहम जिहड़ी गलबात करनी है, बहुत महत्वपूर्ण अज दी ये वड्डी खबर हैगी है। और नाल ही नाल गलबात करांगे कि पंजाब कांग्रेस दे विचों नवजोत सिंह सिद्धू की राजनीति खत्म हो गई है, क्यों असीं ये गल कह रहे हैं। कल दो वड्डे इंसीडेंट वापरे, कल नवजोत सिंह सिद्धू वर्सिज पंजाब कांग्रेस लग्या, ते क्यों ये कुछ हो रहा है गल इस ते करनी है। ते इस तो पहला सुखपाल सिंह खहरा भी कांग्रेस की अंदरूनी पॉलिटिक्स का शिकार हो चुके ने, हुण इन्हां दोवां लीडरां दे लई कांग्रेस दे विच राह की है, गल की है, इसे गलबात करनी है। मेरे नाल प्रोफेसर मनजीत सिंह अणखी साहब जुड़ चुके हैं। सब तो पहला मैं स्वागत करूं फिर प्रोग्राम की शुरुआत। अणखी साहब स्वागत है प्रोग्राम दे विच। बहुत बहुत शुक्रिया सुखविंदर जी, सारे नूं सत श्री अकाल। अणखी साहब, कल जिहड़ा ओ दशहरा सी, दशहरे दे उपर नवजोत सिंह सिद्धू दिखे, पहला जलंधर दे विच प्रेस कॉन्फ्रेंस करदे, फिर नवजोत सिंह सिद्धू दिखे, जे मैं गल करां नूर महल दे विच रावण नूं जिहड़ा ओ अग लाउंदे दिखे, नूर महल दे विच जलंधर दे विच, उधर पंजाब कांग्रेस दे वल्लों जिहड़ा इक पंजाब लैवल दे उपर दशहरे दा फंक्शन कराया गया अमृतसर दे विच, जिहड़ा नवजोत सिंह सिद्धू दा लोक सभा हलका भी है ते विधानसभा हलका भी अमृतसर दे विच ही पैंदा है। नवजोत सिंह सिद्धू नूं उस फंक्शन दे विच देखिया नहीं गया जां बुलाया नहीं गया। इस तो पहला पंजाब दे विच जिथे जिथे भी धरने हो रहे नवजोत सिंह सिद्धू नूं किते भी बुलाया नहीं जा रहा। और यह भी गल है कि नवजोत सिंह सिद्धू नूं ना तो अमृतसर दे विच होए फंक्शनां दे विच बुलाया जा रहा, ना नवजोत सिंह सिद्धू नूं पटियाला दे विच होए फंक्शनां दे विच बुलाया जा रहा, क्योंकि नवजोत सिंह सिद्धू ये दोवें थाई घर रह गए हैं और जिथे जिथे उन्होंने घर आ उथे भी फंक्शनां दे विच नवजोत सिंह सिद्धू नूं बुलाया नहीं जा रहा। उधर नवजोत सिंह सिद्धू भी कहिंदे कि भाई हुण 75-25 नहीं, हुण 80-20 दा मसला चल रहा। नवजोत सिंह सिद्धू रातां नूं नहीं मिलदा फिरदा लोकां नूं जाके, पंजाब दे विच कहिंदे जात ते धर्म दी पॉलिटिक्स चलदी नहीं। ये नवजोत सिंह सिद्धू ने भी बड़ियां गल्लां साफ कीतियां, किवें देखदे हो ये नवजोत सिंह सिद्धू दे खिलाफ सारे जणे क्यों हो गए? नवजोत सिंह सिद्धू दे खिलाफ ही स्थिति जिहड़ी लग रही है, नवजोत सिंह सिद्धू नूं क्यों इग्नोर किया जा रहा जबकि नवजोत सिंह सिद्धू हुण पार्टी लाइन ते चल रहे आ, पर नवजोत सिंह सिद्धू नूं इग्नोर किया जा रहा क्यों? किते इस करके तां नहीं किते इक वड्डा कंपीटीटर ना खड़ा हो जाए उहनूं इसे तरीके दे नाल पासे रखीए कि आपे ही किसी ना किसी तरीके तंग हो के कोई ना कोई फैसला लै लवे। इस तो बाद गल सुखपाल कह रहे थे करते हैं, पहला नवजोत सिंह सिद्धू ते किवें देखदे? बिल्कुल सुखविंदर जी, तुसीं कल दीआं स्थितियां बयान कीतीआं जिन्हां दे विच नवजोत सिद्धू नूं दरकिनार कीता गया, जिथे राज पद्धरी समागम जिहड़ा कांग्रेस दा दशहरे दे संबंध विच मनाया जा रहा सी, उत्थे नवजोत सिंह सिद्धू की गैरहाजरी अपने आप दे विच बड़े प्रश्न जिहड़े उह पैदा करदी। अगर वेख्या जाए तां सुखविंदर जी, इह कोई पहला वरतारा नहीं है जो पंजाब कांग्रेस की इकाई ने नवजोत सिद्धू नालों भित्त बना के अजे समागम जिहड़े कीते होण ते उहनां दे विच नवजोत सिद्धू की शिरकत ना हो गई जां हो गई, ते पहला वरतारा नहीं है। बड़ी बड़ी बीते दौर च तुसीं देख लो बड़े समागम जां बड़े धरने इहो जिहे होए ने जिथे नवजोत सिंह सिद्धू कदे भी उहनां दे जिहड़ी पंजाब कांग्रेस की अधिकारित इकाई आ उहनां वल्लों लगाए गए धरनिआं जां समागमां दे विच उह शामिल नहीं हुंदे जां उहनां नूं सद्या नहीं जांदा। अगले ही दिन नवजोत सिद्धू अपने धड़े नाल जिस तरीके नाल बाहर निकले ते उन्ना चिर तक वह पंजाब दे वख वख शहरां दे विच धरना माफ करना चक्कर लाउंदे रहे अपने समर्थकां दे नाल, जिन्ना चिर तक उन्हां दे खिलाफ जिहड़ा सुप्रीम कोर्ट दा जो फैसला आ नहीं जांदा। और उस तो मगरों जो वो जेल चले जाते हैं, जेल जाने के मगरों भी बहुत कांग्रेस के इदा के नेता सन जिहड़े उन्होंने नहीं मिले तो कई नहीं मिले, तो उदों तो इस तरह लगन रहा सी। उस तो कईआं ने कहा कि वधिया हो गया नवजोत सिंह सिद्धू जेल चले गए, थोड़ा सुख का साह आएगा जी। बिल्कुल उन्होंने शायद यो सोचा होगा जी। तो सुखविंदर जी, वो सारी स्थिति के हूँ जिस तरीके ना फिर भारत भूषण आशुदा संबंध चक्कर चलता जा, वो कुछ बड़ी घटनावां इस तरह दी वापरी। पर हुण जिहड़ा सीधा प्रश्न तुसीं कीता कि कल दे राज पद्धरी समागम दा, जिहड़ा राज पद्धरी समागम तां सुखविंदर जी एक पंजाब कांग्रेस की इकाई दा हैगा। तुसीं जेकर कांग्रेस की हाईकमान की गल करो तां बीते दिनां विच जिस तरीके दे नाल
हाईकमान ने सारे बंदे नहीं वर्किंग कमेटी दे विच शामिल किया गया। कांग्रेस के कई नेतावान नूं जिन्हां दा नाम भी नहीं सी जानते उन्होंने भी एक अहम जिम्मेवारी जिहड़ियां सुखविंदर जी दित्तियां गईयां, पर नवजोत सिद्धू नूं कांग्रेस की हाईकमान ने भी दरकिनार करके साइड ते रखिया। उस तो मगरों जिहड़े पंजाब कांग्रेस के अपने प्रोग्राम होंदे आ उन्हां दे विच भी कदे उन्हां दी शिरकत नहीं हुंदी, ना ही उन्होंने बुलाया जाता, पर जदों कि वो अपने पद्धर से इहो जिहे प्रोग्राम जां इहो जिहे प्रैस कॉन्फ्रेंस करके लोगों का ध्यान जरूर अपने वाल खिंचदे आ, क्योंकि अज की तरीक भी नवजोत सिद्धू चाहुण वाले उसके समर्थकों की भीड़ के कोई अंतर नहीं है। बेशक कांग्रेस पार्टी की अंदरूनी जंग ने उन्होंने बेशक हाशिए से लै आता हो, हुण कल जिस तरीके का फंक्शन होया उस नहीं गए, तो दूसरे पास वो जलंधर से प्रैस कॉन्फ्रेंस करते हैं, तो प्रैस कॉन्फ्रेंस जिथे उन्होंने वक् वक् 80-20 की गल की, जात धर्म की गल की कि पंजाब राजनीति नहीं होंगी, साफ इशारा किन्ना वाले वो सारे लोगों को पता है कि जिस तरीके ने बीते दौर से कांग्रेस हाईकमान ने दलित कार्ड खेलते हुए चरणजीत सिंह चन्नी मुख्यमंत्री बनाया, तो यह जी दर्द है जो एक पीड़ जी अजे तक सुखविंदर जी मैनू इस तरह लगता कि नवजोत सिद्धू के मन चो गए नहीं है कि उस वक्त पूर्ण कांग्रेस अपने सिखर पर जो नवजोत सिद्धू कांग्रेस के प्रधान बनते हैं और सिद्धू सिद्धू ठीक भी देखो तुम देखो कि चरणजीत सिंह चन्नी सीएम भी बनाता, चरणजीत सिंह चन्नी नूं सीएम चेहरा भी बनाता, उस तो बाद किवें मुदले मूंह डिगी पार्टी वह भी आपां देखिया, सीएम भी बनाता सीएम चेहरा भी बनाता, तो हुण तुसीं देख लो दो उन्होंने मौके दिते वड्डे, पर अज की डेट के कोई भी बंदा यह नहीं कहिंदा कि चरणजीत सिंह चन्नी भी सीएम की दौड़ के कोई गहने नहीं रहा उन्होंने सीएम की दौड़ के, यानी कि चरणजीत सिंह चन्नी अपना ओरा ही नहीं बना सके लोगों के, गल तां ठीक है जी। पंजाब की राजनीति पंजाब की राजनीति की तो यो विशेषता हैगी है कि जी नवजोत सिद्धू ने बयान की है कि जात के धर्म के आधार पर इतने कोई भी बंदा कोई अहम प्राप्तियां नहीं कर सकता, जेकर वाकई जात के आधार पर पंजाब वोटा होंगे तो बसपा का फिर ग्राफ कितना ना कि होगा। चरणजीत सिंह चन्नी के संबंध की जी स्थिति बयान की है बिल्कुल वो बंदा दोवे थावों तो ही हार जाता, तो वो जी एक अभी कह सकते पीस है जी उस समय की ज कांग्रेस पार्टी की जी दुर्दशा उस समय हुई एक कांग्रेस हाईकमान के गलत फैसले से जिन्होंने हूँ नवजोत सिद्धू से थोपया जा रहा उसकी बोलबाणी से थोपया जा रहा ज इस करके पंजाब कांग्रेस हारी, जदों की बहुत कुछ इदा का सी कि जिस तरीके की स्थितियां ने उस वक्त अजि करवट ली कि सारे बंदे जो मूँह के मूँह जड के हूँ कोई भी उसकी बंदा उस 2022 दी चोणां की कोई भी व्यक्ति जिम्मेवारी लैन नूं तैयार नहीं, बल्कि एक दूजे के मोढ़े ते सुट्टते पे है। खैर यह गल जी नवजोत सिद्धू से आप दोबारा आ जाने इतने मैं नवजोत सिद्धू दोबारा आने की गल कर रहा जी, आप देखिए क्योंकि मैनू लगता है कि जो नवजोत सिंह सिद्धू जिवें तुसीं दस्सिया सीगा कि जिवें चोणां खत्म हुईआं सब तो पहला जे कोई लीडर हार तो बाद बाहर निकला सी तां नवजोत सिंह सिद्धू दूजे दिन ही बाहर आ गए सीगे, तां बाकी लीडर बाद दे विच बाहर आए, नवजोत सिंह सिद्धू ने दूजे दिन ही काम जिहड़ा उह शुरू कर दित्ता सी लोकां दे विच जाके, तां नवजोत सिंह सिद्धू जिस तरीके दे नाल जेल जाण तों पहलां चल रहे सी विरोधी धड़ अपने तौर ते चल रही सरकार अपने तौर ते, खबरां का धुरा जिहड़ा नवजोत सिंह सिद्धू वल ज्यादा लगता हुंदा सी, नवजोत सिंह सिद्धू की चर्चा सरकार ते विरोधी धिर नालों भी ज्यादा हुंदी सी, हुण कांग्रेस विरोधी धिर जिहड़ी आ उह इस करके नहीं मैनूं लगदा कि नवजोत सिंह सिद्धू नूं सद्दे कि जिथे नवजोत सिंह सिद्धू आ गया उत्थे बाकी कांग्रसियां दे कद पौणे हो जांदे आ, उत्थे किरदारां दे तौर ते भी भाषण दे तौर ते भी और बाकी सारे दे तौर ते भी, जे नवजोत सिंह सिद्धू आ गया बाकियां नूं खबरां दे विच अखबारां दे विच किसे ने पुछणा नहीं, सिर्फ सुरखियां बढ़न के चक्कर च नवजोत सिंह सिद्धू नूं इग्नोर किया जा रहा है, कि तो यह गल है, दूजा यह है कि कितने वड्डा कंपीटीटर ना पैदा हो जाए। सुखविंदर जी जी ज्यादा वड्डी गल है, दूजी गल ज्यादा वजनदार कि वड्डा कंपीटीटर, क्योंकि अगर वेख्या जाए तो पंजाब कांग्रेस विच सुखविंदर जी इस वेले कैप्टन अमरिंदर सिंह तो बाद जो कोई लीडर से तो नवजोत सिंह सिद्धू से, और अज की तरीक भी बेशक प्रताप सिंह बाजवा राजा वड़िंग होर चरणजीत सिंह चन्नी अहम अहुदियां ते रहे ने जां अहम अहुदियां ते काम करदे ने अपने आप नूं स्थापित लीडर दसण दा यतन करदे आ, पर उह जी मैन फॉलोशिप उहनां दी है नहीं जिहो जी नवजोत सिंह सिद्धू दी अज दी तरीक दे विच वी हैगी आ, और शायद इहो ही कारण आ कि कांग्रेस हाईकमान अजे तक जिस तरह लोक कहिंदे आ कि नवजोत सिद्धू दे खिलाफ कई शिकायतां होण दे बावजूद भी शिकायतां कीतियां गईआं, पर अजे तक कांग्रेस हाईकमान ने नवजोत सिद्धू दे खिलाफ कदे कोई एक्शन कदे नहीं लिया, ठीक आ उहनां नूं घर जरूर जिहड़ा बिठा दित्ता गया, तो यो ही कारण एक अंदरूनी डर आ कि नवजोत सिद्धू का कद अगर वेख्या जाए तो पंजाब कांग्रेस कैप्टन अमरिंदर सिंह तो बाद दूजे नंबर पर आता से उन्होंने दिनों के, वह अज भी है, हुण बेशक विरोधी धिर के लीडर प्रताप सिंह बाजवा ने तो उन्हों का आधार सुखविंदर जी अखबारों पत्रों से तो जरूर है जदों वह बोलते हैं, पर शायद हल्के तो वह ज्यादा वो प्रभाव छड़न के पूर्ण पंजाब का नेता बन उन्होंने समर्था दिखाई जी नहीं है, इस गल कोई दो रहा नहीं है, जो कि नवजोत सिद्धू का अपना आधार अज की तरीक के भी पंजाब के लोगों के लोग अज भी उसको कदर करते, लोग अज भी उसको
ਸੁਣਨਾ ਪਸੰਦ ਕਰਦੇ ਆ। ਤਾਂ ਅਜਿਹੀ ਸਥਿਤੀ ਦੇ ਵਿੱਚ ਫਿਰ ਇਹ ਜਿਹੜੇ ਪੰਜਾਬ ਕਾਂਗਰਸ ਦੀ ਇਕਾਈ ਆ, ਜਿਹੜੀ ਸਥਿਤੀ ਤੁਸੀਂ ਬਿਆਨ ਕੀਤੀ ਆ, ਉਹ ਕਿਸ ਤਰ੍ਹਾਂ ਚਾਹੁੰਗੇ ਕਿ ਇੱਕ ਵੱਡਾ ਕੰਪੀਟੀਟਰ ਜਿਹੜਾ ਉਹਨਾਂ ਦੇ ਮੁਕਾਬਲੇ ਤੇ ਖੜਾ ਹੋ ਜਾਏ? ਕਿਉਂਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਦਾ ਇੱਕੋ ਇੱਕ ਸੁਪਨਾ ਹੈਗਾ ਕਿ ਮੈਂ ਕਿਸੇ ਨਾ ਕਿਸੇ ਤਰੀਕੇ ਨਾਲ 2027 ਦੇ ਵਿੱਚ ਪੰਜਾਬ ਸੀਐਮ ਬਣਨਾ, ਤੇ ਉਹ ਸੁਪਨਾ ਹਮੇਸ਼ਾ ਸੁਖਵਿੰਦਰ ਸਿੰਘ ਜਾ ਕੇ ਸਿਖਰ ਤੇ ਟੁੱਟਦਾ, ਹਮੇਸ਼ਾ ਬੀਤਾ ਵਰਤਾਰਾ ਜੋ ਦੱਸਦਾ ਰਿਹਾ। ਤਾਂ ਅਜਿਹੀਆਂ ਸਥਿਤੀਆਂ ਨੇ ਕਿ ਜਿਸ ਤਰੀਕੇ ਨਾਲ ਪ੍ਰਤਾਪ ਸਿੰਘ ਬਾਜਵਾ ਇਸ ਵੇਲੇ ਹਮਲਾਵਰ ਰੁੱਖ ਅਪਣਾ ਰਹੇ ਨੇ, ਤੇ ਜਿਸ ਤਰੀਕੇ ਨਾਲ ਆਪਣੇ ਆਪ ਨੂੰ ਇੱਕ ਅਜਿਹਾ ਲੀਡਰ ਦਰਸਾਉਣ ਦੀ ਕੋਸ਼ਿਸ਼ ਕਰ ਰਹੇ ਆ, ਪਰ ਸੁਖਵਿੰਦਰ ਜੀ ਉਹੋ ਜਿਹੀ ਗੱਲ ਬਣੀ ਨਹੀਂ। ਸ਼ਾਇਦ ਇਹੋ ਹੀ ਕਾਰਨ ਕਿ ਨਵਜੋਤ ਸਿੱਧੂ ਨੂੰ ਦਰਕਨਾਰ ਕੀਤਾ ਜਾ ਰਿਹਾ। ਦੂਜੇ ਪਾਸੇ ਕਾਂਗਰਸ ਹਾਈਕਮਾਨ ਦੀ ਵੀ ਜਿਹੜੀ ਅਸੀਂ ਕਹਿ ਸਕਦੇ ਚੁੱਪੀ ਨਵਜੋਤ ਸਿੱਧੂ ਦੇ ਸੰਦਰਭ 'ਚ ਆ, ਇਹ ਵੀ ਸ਼ਾਇਦ ਵਿਰੋਧੀ ਪੰਜਾਬ ਦੇ ਵਿਰੋਧੀ ਧਿਰ ਦੇ ਜਿਹੜੇ ਨੇਤਾ ਪ੍ਰਤਾਪ ਸਿੰਘ ਬਾਜਵਾ ਜਾਂ ਰਾਜਾ ਬੜੇ ਗੈਟ ਕੰਪਨੀ ਉਹਨੂੰ ਆਕਸੀਜਨ ਲਾਉਂਦਾ ਕਿ ਹਾਂ ਵੀ ਸਿੱਧੂ ਨੂੰ ਘਰ ਹੀ ਬਿਠਾਇਆ ਜਾਵੇ। ਬਾਕੀ ਸੁਖਵਿੰਦਰ ਦੀ ਰਾਜਨੀਤੀ 'ਚ ਕੋਈ ਪਤਾ ਨਹੀਂ ਲੱਗਦਾ ਕਿ ਅਗਲੇ ਪਲ ਕੀ ਹੋ ਜਾਣਾ। ਅਸਲ ਸਥਿਤੀ ਤਾਂ ਫਿਰ 2027 ਦੀਆਂ ਚੋਣਾਂ ਦੇ ਲਾ ਕੇ ਜਾ ਕੇ ਸਪਸ਼ਟ ਹੋਵੇਗੀ ਕਿ ਕੌਣ ਕਿਸੇ ਵੱਲ ਆਉਂਦਾ ਤੇ ਕੌਣ ਕਿਸੇ ਵੱਲ ਜਾਂਦਾ। ਠੀਕ, ਬਿਲਕੁਲ, ਚਲੋ ਉਧਰ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰੀਏ। ਸਥਿਤੀਆਂ ਸੁਖਪਾਲ ਸਿੰਘ ਖਹਿਰਾ ਦੇ ਸੰਬੰਧ ਦੇ ਵਿੱਚ ਵੀ ਇਹੋ ਨੇ। ਸੁਖਪਾਲ ਸਿੰਘ ਖਹਿਰਾ ਬੇਸ਼ੱਕ ਇਸ ਵਕਤ ਪੰਜਾਬ ਦੇ ਵਿੱਚ ਇੱਕ ਨੰਬਰ ਤੇ ਚੱਲ ਰਹੇ ਸੀ ਪੰਜਾਬ ਦੇ ਮੁੱਦੇ ਚੱਕਣ ਚ ਔਰ ਸਰਕਾਰ ਨੂੰ ਘੇਰਨ ਦੇ ਵਿੱਚ, ਪਰ ਸੁਖਪਾਲ ਸਿੰਘ ਖਹਿਰਾ ਦੀ ਨਾ ਤਾਂ ਡਿਊਟੀ ਚੰਗੇ ਤਰੀਕੇ ਦੇ ਨਾਲ ਜਲੰਧਰ ਜ਼ਿਮਨੀ ਚੋਣ ਦੇ ਵਿੱਚ ਲਈ ਜਾਂਦੀ ਹੈ, ਉੱਥੇ ਵੀ ਸੁਖਪਾਲ ਸਿੰਘ ਖਹਿਰਾ ਨੂੰ ਪੂਰਾ ਇਗਨੋਰ ਕੀਤਾ ਜਾਂਦਾ, ਔਰ ਜਦੋਂ ਦੀ ਸੁਖਪਾਲ ਸਿੰਘ ਖਹਿਰਾ ਦੀ ਗ੍ਰਿਫਤਾਰੀ ਹੋਈ ਹੈ ਉੱਥੇ ਵੀ ਪਾਰਟੀ ਨੇ ਉਸ ਪੱਧਰ ਦਾ ਕੋਈ ਰੋਸ ਪ੍ਰਦਰਸ਼ਨ ਜਾਂ ਧਰਨਾ ਪ੍ਰਦਰਸ਼ਨ ਨਹੀਂ ਕੀਤਾ ਜਿਸ ਤਰੀਕੇ ਨਾਲ ਭਾਰਤ ਭੂਸ਼ਣ ਆਸ਼ੂ ਦੇ ਹੱਕ ਦੇ ਵਿੱਚ ਜਿਹੜਾ ਪਾਰਟੀ ਦੇ ਵੱਲੋਂ ਕੀਤਾ ਗਿਆ ਸੀਗਾ। ਆਸ਼ੂ ਦੇ ਹੱਕ 'ਚ ਤਾਂ ਕਈ ਦਿਨਾਂ ਦਾ ਧਰਨਾ ਲਾਤਾ ਜੀ ਉੱਥੇ ਸਾਰੀ ਕਾਂਗਰਸ ਅਧਰੀ, ਪਰ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਤਾਂ ਉੱਥੇ ਲੀਡਰ ਵੀ ਨਹੀਂ ਬੌੜੇ, ਤੇ ਉੱਥੇ ਵਰਕਰਾਂ ਨੇ ਜਦੋਂ ਜਲਾਲਾਬਾਦ ਜਿੱਦਣ ਪ੍ਰਤਾਪ ਸਿੰਘ ਬਾਜਵਾ ਗਏ ਐਨ ਆਖਰੀ ਸਮੇਂ ਤੇ, ਤਾਂ ਫਿਰ ਲੋਕਾਂ ਨੇ ਘੇਰ ਲਏ ਪ੍ਰਤਾਪ ਸਿੰਘ ਬਾਜਵਾ। ਉਹ ਕਹਿੰਦੇ ਜੀ ਦੱਸੋ ਵੱਡੇ ਲੀਡਰ ਕਿਉਂ ਨਹੀਂ ਆ ਰਹੇ, ਕਿਉਂ ਤੁਸੀਂ ਪਾਰਟੀ ਪੱਧਰ ਦਾ ਇੱਥੇ ਫੰਕਸ਼ਨ ਨਹੀਂ ਦੇ ਰਹੇ, ਕਿ ਤੁਸੀਂ ਇਹ ਸੋਚਦੇ ਹੋ ਕਿ ਇੱਕ ਸਾਡਾ ਜਿਹੜਾ ਕੰਪੀਟੀਟਰ ਸੀ ਉਹ ਫਸ ਗਿਆ ਤੇ ਫਸਿਆ ਰਹਿਣ ਦੀਏ ਤੇ ਸਿਰਫ ਤੁਸੀਂ ਮਗਰਮੱਛ ਦੇ ਹੰਝੂ ਵਹਾ ਰਹੇ ਆ? ਇਹੋ ਜਿਹੀਆਂ ਗੱਲਾਂ ਵੀ ਹੋਈਆਂ। ਇਹ ਨਵਜੋਤ ਸਿੰਘ ਸਿੱਧੂ ਅਤੇ ਸੁਖਪਾਲ ਸਿੰਘ ਖਹਿਰਾ ਦੇ ਸੰਬੰਧ ਦੇ ਵਿੱਚ ਅਜਿਹੀ ਪੋਲਿਟਿਕਸ ਕੀਤੀ ਜਾਣੀ ਕਿ ਇਹ ਕਾਂਗਰਸ ਹਾਈਕਮਾਨ ਦੀ ਡਾਇਰੈਕਸ਼ਨ ਹੈ ਜਾਂ ਥਲੜਿਆਂ ਦੀ ਜਿਹੜੀ ਆਪਣੀ ਲਾਈਨ ਹੈ ਕਿ ਭਾਈ ਇਹ ਜਿਹੜੇ ਚੜ੍ਹਤ ਵਾਲੇ ਬੰਦੇ ਆ ਇਹ ਪਾਸੇ ਹੋਣਗੇ ਤੇ ਸਾਡਾ ਰਾਹ ਪੱਧਰਾ ਰਹੇਗਾ, ਇਹ ਸਿਸਟਮ ਹੈ ਤੇ ਇਹਨਾਂ ਦੋਨਾਂ ਦੇ ਲਈ ਹੁਣ ਰਾਹ ਕੀ ਹੈ? ਜਾਂ ਤਾਂ ਇਹ ਰਲ ਕੇ ਇੱਕ ਵੱਡਾ ਧੜਾ ਬਣਾ ਸਕਦੇ ਆ, ਤੇ ਜਾਂ ਫਿਰ ਆਪਣਾ ਆਪ ਵੱਖ ਕਰਕੇ ਉਸ ਤਰੀਕੇ ਦਾ ਧੜਾ ਬਣਾ ਸਕਦੇ ਆ। ਹੁਣ ਜਾਂ ਤਾਂ ਮਤਲਬ ਜੇ ਰਹਿਣਾ ਕਾਂਗਰਸ ਦੇ ਵਿੱਚ ਤਾਂ ਫਿਰ ਵੀ ਧੜੇ ਦੀ ਜ਼ਰੂਰਤ ਹੈ, ਤੇ ਜੇ ਕਾਂਗਰਸ ਤੋਂ ਬਾਹਰ ਹੋਣਾ ਫਿਰ ਵੀ ਧੜੇ ਦੀ ਜ਼ਰੂਰਤ ਹੈ। ਤੁਸੀਂ ਕਿਵੇਂ ਦੇਖੋ? ਸੁਖਵਿੰਦਰ ਜੀ, ਸੁਖਪਾਲ ਖਹਿਰੇ ਦੇ ਸੰਦਰਭ 'ਚ ਜਿਹੜੀ ਤੁਸੀਂ ਗੱਲ ਕੀਤੀ ਔਰ ਕਾਂਗਰਸ ਹਾਈਕਮਾਨ ਦੀ ਜਿਹੜੀ ਗੱਲ ਕਰ ਰਹੇ ਜੀ, ਕਾਂਗਰਸ ਹਾਈਕਮਾਨ ਦਾ ਸੁਖਵਿੰਦਰ ਜੀ ਹਮੇਸ਼ਾ ਕੋਸ਼ਿਸ਼ ਇਹ ਰਹੀ ਆ ਕੋਈ ਵੀ ਰਾਜ ਉੱਥੇ ਰਾਜ ਹੋਵੇ, ਕੋਈ ਵੀ ਸਟੇਟ ਹੋਵੇ, ਪਾਰਟੀ ਦੇ ਵਿੱਚ ਦੋ ਫਾੜ ਦੋ ਧੜੇ ਹਮੇਸ਼ਾ ਕਾਇਮ ਕਰਕੇ ਰੱਖਣੇ ਆ। ਇਹਦੇ ਵਿੱਚ ਹੀ ਕਾਂਗਰਸ ਹਾਈਕਮਾਨ ਨੂੰ ਜਾਂ ਕਿਸੇ ਵੀ ਹਾਈਕਮਾਨ ਨੂੰ ਫਾਇਦਾ ਹੁੰਦਾ। ਸਿੱਧੀ ਗੱਲ ਮੈਂ ਸੁਖਪਾਲ ਸਿੰਘ ਖਹਿਰੇ ਦੀ ਗੱਲ ਕਰਾਂ, ਸੁਖਵਿੰਦਰ ਜੀ ਸੁਖਪਾਲ ਸਿੰਘ ਖਹਿਰੇ ਹੋਣੀ ਚੁਣੇ ਹੋਏ ਵਿਧਾਇਕ ਨੇ ਕਾਂਗਰਸ ਪਾਰਟੀ ਦੇ, ਪਰ ਤ੍ਰਾਸਦੀ ਇਸ ਗੱਲ ਦੀ ਆ, ਦੁਖਾਂਤ ਇਸ ਗੱਲ ਦਾ ਆ ਕਿ ਅੱਜ ਦੀ ਜਿਹੜੀ ਪੰਜਾਬ ਕਾਂਗਰਸ ਹੈਗੀ ਆ, ਸੁਖਪਾਲ ਸਿੰਘ ਖਹਿਰੇ ਨੂੰ ਆਪਣਾ ਹੀ ਨੇਤਾ ਨਹੀਂ ਸਮਝਦੀ, ਉਸ ਨੂੰ ਕਾਂਗਰਸੀ ਨਹੀਂ ਸਮਝਦੀ। ਠੀਕ ਆ, ਕਾਂਗਰਸੀ ਵਿਧਾਇਕ ਹਨ, ਪਰ ਬੀਤੇ ਦੌਰ 'ਚ ਜਿਸ ਤਰੀਕੇ ਨਾਲ ਉਹਨਾਂ ਦੀ ਭੂਮਿਕਾ ਰਹੀ ਜਾਂ ਕੈਪਟਨ ਅਮਰਿੰਦਰ ਸਿੰਘ ਦੇ ਖੇਮੇ 'ਚ ਉਹ ਜਾਣੇ ਜਾਂਦੇ ਰਹੇ ਆ, ਸ਼ਾਇਦ ਇਹੋ ਹੀ ਕਾਰਨ ਆ ਕਿ ਕਾਂਗਰਸੀ ਜਿਹੜੇ ਮੌਜੂਦਾ ਕਾਂਗਰਸੀ, ਚਾਹੇ ਪ੍ਰਤਾਪ ਸਿੰਘ ਬਾਜਵਾ ਹੋਣ, ਰਾਜਾ ਆਪਣੀ ਹੋਣ, ਜਾਂ ਪੰਜਾਬ ਦੀ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਆ, ਉਹ ਅਜੇ ਤੱਕ ਮਨੋ ਸੁਖਪਾਲ ਸਿੰਘ ਖਹਿਰੇ ਨੂੰ ਸਵੀਕਾਰ ਕਰਨ ਵਾਸਤੇ ਤਿਆਰ ਨਹੀਂ ਹੈਗੀ, ਔਰ ਨਾ ਹੀ ਹੈ। ਜਿਸ ਤਰੀਕੇ ਨਾਲ ਬੀਤੇ ਦੌਰ 'ਚ ਵੀ ਤੁਸੀਂ ਗੱਲ ਕਰੋ, ਜਲੰਧਰ ਦੀ ਜ਼ਿਮਨੀ ਚੋਣ ਦੀ ਗੱਲ ਕੀਤੀ, ਬੜੇ ਅਹਿਮ ਮੁੱਦੇ ਸੁਖਪਾਲ ਸਿੰਘ ਖਹਿਰੇ ਵੱਲੋਂ ਉਠਾਏ ਜਾਂਦੇ ਰਹੇ, ਤੇ ਉਹਨਾਂ ਮੁੱਦਿਆਂ ਦੇ ਸਿਰ ਤੇ ਹੀ ਪੰਜਾਬ ਸਰਕਾਰ ਜਿਹੜੀ ਆ ਕਸੂਤੀ ਸਥਿਤੀ ਦੇ ਵਿੱਚ ਫਸਦੀ ਰਹੀ। ਪਰ ਸਭ ਤੋਂ ਵੱਡੀ ਹੈਰਾਨਗੀ ਦੀ ਗੱਲ ਉਹ ਆ ਕਿ ਜਦੋਂ ਸੁਖਪਾਲ ਸਿੰਘ ਖਹਿਰਾ ਕੋਈ ਮੁੱਦਾ ਉਠਾਉਂਦੇ ਹੀ ਤਾਂ ਲੋੜ ਉਸਨੂੰ ਆਪਣੀ ਪਾਰਟੀ ਦੇ ਵਰਕਰਾਂ ਦੀ ਹੁੰਦੀ ਜਾਂ ਨੇਤਾਵਾਂ ਦੀ ਹੁੰਦੀ, ਪਰ ਕੋਈ ਵੀ ਉਸਦੀ ਪਿੱਠ ਪਿੱਛੇ ਨਹੀਂ ਸੀ ਖਲੋਤਾ, ਜਿਸ ਕਰਕੇ ਵਨ ਮੈਨ ਆਰਮੀ ਤੌਰ 'ਤੇ ਉਹ ਜਾਣੇ ਜਾਂਦੇ ਰਹੇ। ਜਿਹੜੇ ਮੁੱਦੇ ਉਹ ਚੁੱਕਦੇ ਠੀਕ 2-4 ਦਿਨ ਚਰਚਾਵਾਂ ਦਾ ਵਿਸ਼ਾ ਬਣਦੇ, ਪਰ ਕਾਂਗਰਸ ਦੀ ਵਿਰੋਧੀ ਧਿਰ ਉਹਨਾਂ ਮੁੱਦਿਆਂ ਨੂੰ ਇੱਕ ਜਨਤਕ ਮੁੱਦੇ ਬਣਾਉਣ 'ਚ ਪੂਰਨ ਤੌਰ 'ਤੇ ਅਸਫਲ ਰਹੀ, ਤਾਂ ਹਮੇਸ਼ਾ ਇਹ ਗੱਲ ਕਹਿਣ ਦੀ ਦਰਸਾਉਣ ਦੀ ਕੋਸ਼ਿਸ਼ ਕੀਤੀ ਕਿ ਸੁਖਪਾਲ ਖਹਿਰਾ ਸ਼ਾਇਦ ਆਪਣੀ ਨਿੱਜ ਦੀ ਲੜਾਈ ਲੜੇ, ਇਹੋ ਜਿਹਾ ਪ੍ਰਭਾਵ ਜਿਹੜਾ ਜਾਂਦਾ ਰਿਹਾ। ਹੁਣ ਜਿਸ ਤਰੀਕੇ ਨਾਲ ਸੁਖਪਾਲ ਸਿੰਘ ਖਹਿਰੇ ਦੀ ਅਰੈਸਟ ਹੁੰਦੀ ਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਪ੍ਰਤਾਪ ਸਿੰਘ ਬਾਜਵਾ ਜਾਂ 3-4 ਲੀਡਰ ਉਧਰੋਂ ਗਏ, ਬਹੁਤ ਸੋਹਣੇ ਕਮੀਜ਼ ਪਜਾਮੇ ਪਾ ਕੇ ਜਾ ਕੇ ਇੱਕ ਫਾਰਮੈਲਿਟੀ ਜੀ ਕੀਤੀ ਤੇ ਫਾਰਮੈਲਿਟੀ ਕਰਕੇ ਵਾਪਸ ਆ ਗਏ। ਫਿਰ ਵੀ ਜਿਸ ਦਿਨ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਉਦੋਂ ਵੀ ਬਸ ਲੀਡਰਾਂ ਵਾਲੀ ਜਿਹੜੀ ਫੋਕੀ ਫੂਕਾਂ ਸੀ ਉਹ ਕੀਤੀ, ਜਦੋਂ ਕਿ ਭਾਰਤ ਭੂਸ਼ਣ ਆਸ਼ੂ ਦੇ ਕੇਸ ਜਿਹੜੇ ਕਰਪਸ਼ਨ ਦੇ ਕੇਸ ਸੀ ਉਹਦੇ ਵਾਸਤੇ ਵਿਜੀਲੈਂਸ ਦਫ਼ਤਰ ਵੀ ਘੇਰ ਲਿਆ ਗਿਆ, ਬਹੁਤ ਕੁਝ ਹੋਇਆ। ਤੇ ਈਵਨ ਕਿ ਜਦੋਂ ਜਲੰਧਰ ਦੇ ਇੱਕ ਅਖ਼ਬਾਰ ਦੇ ਸੰਪਾਦਕ ਦੀ ਵਿਜੀਲੈਂਸ ਦੀ ਗੱਲ ਹੋਈ, ਉਦੋਂ ਵੀ ਪ੍ਰਤਾਪ ਸਿੰਘ ਬਾਜਵਾ ਨੇ ਬੜੀਆਂ ਉੱਚੀਆਂ ਉੱਚੀਆਂ ਗੱਲਾਂ ਕੀਤੀਆਂ, ਤਾਂ ਉੱਥੇ ਜਦੋਂ ਕਿ ਦੂਸਰੇ
ਤੇ ਜੇ ਉਹ ਪਾਰਟੀ ਨੂੰ ਛੱਡ ਜਾਂਦਾ ਤੇ ਵਿਧਾਇਕਾਂ ਦੀ ਗਿਣਤੀ ਘਟਦੀ ਹੈ। ਪਰ ਇਸ ਸਭ ਦੇ ਬਾਵਜੂਦ ਵੀ ਕਾਂਗਰਸ ਹਾਈਕਮਾਨ ਉਸੇ ਤਰੀਕੇ ਨਾਲ ਹੀ ਜਿਸ ਤਰੀਕੇ ਨਾਲ ਨਵਜੋਤ ਸਿੱਧੂ ਨੂੰ ਦਰਕਨਾਰ ਕਰ ਰਹੀ ਹੈ ਉਹ ਹੀ ਨੀਤੀ ਜਿਹੜੀ ਹੈ ਸੁਖਪਾਲ ਸਿੰਘ ਖਹਿਰੇ ਦੇ ਸੰਦਰਭ 'ਚ ਅਪਣਾਈ ਜਾ ਰਹੀ ਹੈ। ਕਿਉਂਕਿ ਸੁਖਵਿੰਦਰ ਜੀ ਅੱਜ ਵੀ ਲੋਕ ਜੇ ਕੋਈ ਕਹਿੰਦੇ ਨਾ ਕਿ ਸੁਖਪਾਲ ਸਿੰਘ ਖਹਿਰਾ ਆ ਰਿਹਾ ਤੇ 300-400 ਬੰਦਾ ਐਵੇਂ ਇਕੱਠਾ ਉੱਥੇ ਹੋ ਜਾਂਦਾ ਉਹਨੂੰ ਸੁਣਨ ਵਾਸਤੇ, ਜਦੋਂ ਕਿ ਇਹੋ ਜਿਹੀ ਜਿਹੜੀ ਗੱਲ ਆ ਸੁਖਵਿੰਦਰ ਜੀ ਨਾ ਤੇ ਉਹ ਪ੍ਰਤਾਪ ਸਿੰਘ ਬਾਜਵਾ ਦੇ ਕੰਟੈਸਟ 'ਚ ਆ ਤੇ ਨਾ ਹੀ ਰਾਜਾ ਵੜਿੰਗ ਦੇ ਕੰਟੈਸਟ 'ਚ ਵੇਖੀ ਜਾ ਸਕਦੀ ਹੈ। ਲੋਕ ਅੱਜ ਦੀ ਤਰੀਕ 'ਚ ਸੁਖਪਾਲ ਸਿੰਘ ਖਹਿਰੇ ਨੂੰ ਸੁਣਨਾ ਪਸੰਦ ਜਿਹੜਾ ਜ਼ਰੂਰ ਕਰਦੇ ਆ। ਹੁਣ ਬਿਲਕੁਲ ਜਿਹੋ ਜਿਹੀਆਂ ਸਥਿਤੀਆਂ ਸੁਖਵਿੰਦਰ ਜੀ ਬਣ ਚੁੱਕੀਆਂ ਨੇ ਨਵਜੋਤ ਸਿੰਘ ਸਿੱਧੂ ਵਾਸਤੇ ਤੇ ਸੁਖਪਾਲ ਸਿੰਘ ਖਹਿਰੇ ਵਾਸਤੇ, ਇਹ ਤਾਂ ਸੁਖਵਿੰਦਰ ਜੀ ਪੱਕਾ ਆ ਕਿ ਇਹਨਾਂ ਦੋਵਾਂ ਦਾ ਹੁਣ ਕਾਂਗਰਸ ਦੀ ਪਾਰਟੀ ਦੇ ਵਿੱਚ ਰਹਿਣਾ ਕੋਈ ਇੰਨਾ ਠੀਕ ਹੈ ਨਹੀਂ ਜਾਂ ਇੰਨਾ ਸੌਖਾ ਨਹੀਂ ਆ। ਸਾਹ ਜਿਹੜਾ ਸੁਖਵਿੰਦਰ ਜੀ ਜ਼ਰੂਰ ਘੁੱਟਦਾ ਹੋਵੇਗਾ, ਕਿਉਂਕਿ ਜਦੋਂ ਤੁਹਾਡੀ ਹੀ ਲੀਡਰਸ਼ਿਪ ਤੁਹਾਥੋਂ ਹੀ ਇੱਕ ਵਿੱਥ ਬਣਾ ਕੇ ਚੱਲੇ ਤਾਂ ਉੱਪਰ ਜਿਹੜੀ ਹਾਈਕਮਾਨ ਆ ਉਹ ਵੀ ਇਹਨਾਂ ਸਥਿਤੀਆਂ ਨੂੰ ਮੌਕੇ ਦੇ ਅਨੁਸਾਰ ਮੌਕੇ ਦੀ ਨਜ਼ਾਕਤ ਦੇ ਅਨੁਸਾਰ ਪਰਖਣਾ ਚਾਹੁੰਦੀ ਹੋਵੇ ਤਾਂ ਫਿਰ ਇਹੋ ਜਿਹੜੇ ਲੀਡਰ ਹੁੰਦੇ ਨੇ ਸੁਖਵਿੰਦਰ ਜੀ ਜ਼ਿਆਦਾ ਚਿਰ ਪਾਰਟੀਆਂ 'ਚ ਟਿਕਦੇ ਨਹੀਂ ਹੁੰਦੇ, ਕਿਉਂ ਬਹੁਤ ਕੁਝ ਇਹੋ ਜਿਹਾ ਦੇ ਚੁੱਕੇ ਹੁੰਦੇ ਆ ਤਾਂ ਜਦੋਂ ਗੱਲ ਗੱਲ ਤੇ ਗੱਲ ਗੱਲ ਤੇ ਉਹਨਾਂ ਨੂੰ ਇਸ ਤਰੀਕੇ ਨਾਲ ਦਰਕਨਾਰ ਕੀਤਾ ਜਾਵੇਗਾ ਤਾਂ ਫਿਰ ਉਸਦੀ ਕੀਮਤ ਵੀ ਜਿਹੜੀ ਉਹਨਾਂ ਨੂੰ ਚੁਕਾਉਣੀ ਪੈਂਦੀ ਆ। ਸੋ ਹੁਣ ਇਹ ਵੇਖਣਾ ਕਿ ਨਵਜੋਤ ਸਿੰਘ ਸਿੱਧੂ ਤੇ ਸੁਖਪਾਲ ਸਿੰਘ ਖਹਿਰਾ ਕਿੰਨਾ ਚਿਰ ਤੱਕ ਇਹ ਸਾਹ ਘੁੱਟਣ ਵਾਲੇ ਮਾਹੌਲ ਦੇ ਵਿੱਚ ਪਾਰਟੀ ਦੇ ਅੰਦਰ ਰਹਿੰਦੇ ਆ, ਕੀ ਇੰਡੀਪੈਂਡੈਂਟ ਫੈਸਲਾ ਕਰਨਗੇ, ਜਾਂ ਜਿਸ ਤਰੀਕੇ ਨਾਲ ਸਟਾਰਟ ਤੇ ਤੁਸੀਂ ਕਿਹਾ ਸੀ ਕਾਂਗਰਸ ਹਾਈਕਮਾਨ ਦੀਆਂ ਪਰੰਪਰਾਵਾਂ ਅਨੁਸਾਰ ਜਾਂ ਨਿਰਦੇਸ਼ਾਂ ਦੇ ਅਨੁਸਾਰ ਉਹ ਕੰਮ ਕਰ ਰਹੇ ਆ, ਬਿਲਕੁਲ ਕਰ ਰਹੇ ਆ, ਇਸ ਵੇਲੇ ਬਿਲਕੁਲ ਚੁੱਪ ਨੇ ਨਵਜੋਤ ਸਿੱਧੂ, ਪਰ ਕਈ ਵਾਰੀ ਸੁਖਵਿੰਦਰ ਜੀ ਚੁੱਪੀ ਦੇ ਪਿੱਛੇ ਬੜਾ ਵੱਡਾ ਤੂਫਾਨ ਹੁੰਦਾ ਆ। ਉਹ ਤੂਫਾਨ ਕੀ ਆ ਉਹ ਤੁਹਾਨੂੰ ਆਉਂਦਿਆਂ ਦਿਨਾਂ 'ਚ ਪਤਾ ਲੱਗੇਗਾ ਕਿ ਜਦੋਂ ਸੁਖਪਾਲ ਸਿੰਘ ਖਹਿਰਾ ਜੇਲ੍ਹ ਤੋਂ ਬਾਹਰ ਆਉਣਗੇ ਜਾਂ ਨਵਜੋਤ ਸਿੰਘ ਸਿੱਧੂ ਆਹ ਸਾਰੇ ਮਾਹੌਲ ਤੋਂ ਆਪਣੀ ਚੁੱਪੀ ਤੋੜਦੇ ਆ ਕਿ ਉਹਨਾਂ ਦਾ ਅਗਲਾ ਪ੍ਰੋਗਰਾਮ ਕੀ ਆ, ਅਗਲਾ ਨਿਸ਼ਾਨਾ ਕੀ ਆ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਬਾਕੀ ਇਹ ਗੱਲ ਪੱਕੀ ਆ ਕਿ ਇਹਨਾਂ ਦੋਵਾਂ ਨੇਤਾਵਾਂ ਨੂੰ ਜਾਣ ਬੁੱਝ ਕੇ ਹੀ ਪੰਜਾਬ ਕਾਂਗਰਸ ਦੇ ਵਿੱਚੋਂ ਦਰਕਿਨਾਰ ਜਿਹੜਾ ਕੀਤਾ ਜਾ ਰਿਹਾ, ਹਾਸ਼ੀਏ ਤੇ ਲਿਆਤਾ ਜਾ ਰਿਹਾ। ਬਾਕੀ ਇਹ ਲੀਡਰ ਉਹ ਨੇ ਜਿਹੜੇ ਆਪਣੇ ਪੱਧਰ ਤੇ ਆਪਣੀ ਪਹਿਚਾਣ ਬਣਾ ਕੇ ਜ਼ਰੂਰ ਬੈਠੇ ਨੇ, ਪਾਰਟੀ ਵੱਲੋਂ ਇਹਨਾਂ ਨੂੰ ਕੋਈ ਵੀ ਸਪੋਰਟ ਜਿਹੜੀ ਆ ਉਹ ਨਹੀਂ ਮਿਲ ਰਹੀ। ਨਹੀਂ ਮਿਲ, ਬਿਲਕੁਲ ਬਿਲਕੁਲ, ਪਾਰਟੀ ਤਾਂ ਉਹਨਾਂ ਲੋਕਾਂ ਤੇ ਵੀ ਕੋਈ ਕਾਰਵਾਈ ਨਹੀਂ ਕਰ ਰਹੀ, ਵਰਜ ਨਹੀਂ ਰਹੀ, ਜਿਹੜੇ ਕਾਂਗਰਸੀ ਸੁਖਪਾਲ ਸਿੰਘ ਖਹਿਰਾ ਨੂੰ ਫਸਾਉਣ ਦੇ ਵਿੱਚ ਜਿਹੜਾ ਉਹ ਮਦਦ ਕਰ ਰਹੇ ਆ। ਚਲੋ ਅਗਲੀ ਖਬਰ ਲੈ ਲੈਂਦੇ ਹਾਂ, ਬੜੀ ਅਹਿਮ ਖਬਰ ਹੈ। ਬੀਬੀ ਵਿਧਾਇਕ ਰਜਿੰਦਰ ਪਾਰਕ ਔਰ ਸ਼ੀਨਾ ਹਲਕਾ ਦੱਖਣੀ ਤੋਂ ਵਿਧਾਇਕ ਨੇ ਲੁਧਿਆਣਾ ਤੋਂ, ਤੇ ਉਹਨਾਂ ਦੇ ਖਿਲਾਫ ਇੱਕ ਪੱਤਰਕਾਰ ਨੇ ਕੱਲ ਲਾਈਵ ਹੋ ਕੇ ਬੜੇ ਵੱਡੇ ਇਲਜ਼ਾਮ ਲਗਾ ਦਿੱਤੇ, ਔਰ ਉਹ ਇੱਥੋਂ ਤੱਕ ਕਹਿ ਰਿਹਾ ਕਿ ਭਾਈ ਮੇਰੇ ਕੋਲ ਜਿਹੜੇ ਸਬੂਤ ਵੀ ਹੈਗੇ ਆ, ਪੈਨ ਡਰਾਈਵ ਮੈਂ ਪੇਸ਼ ਕਰੂੰਗਾ, ਹਾਈ ਕੋਰਟ ਦੇ ਵਿੱਚ ਪੇਸ਼ ਕਰੂੰਗਾ। ਇੱਥੋਂ ਤੱਕ ਦੀਆਂ ਗੱਲਾਂ ਹੋ ਗਈਆਂ, ਕਿਹੜੀ ਉਹ ਮਹਿਲਾ ਵਿਧਾਇਕ ਹੈਗੀ ਹੈ ਔਰ ਕੀ ਉਹਨੇ ਇਲਜ਼ਾਮ ਲਾਇਆ ਪੱਤਰਕਾਰ ਨੇ ਔਰ ਮਸਲਾ ਕੀ ਹੈ? ਸੁਖਵਿੰਦਰ ਜੀ, ਇਹ ਹਲਕਾ ਦੱਖਣੀ ਲੁਧਿਆਣੇ ਦੀ ਵਿਧਾਇਕ ਨੇ ਬੀਬੀ ਰਜਿੰਦਰ ਪਾਲ ਕੋਲ ਛੀਨਾ, ਇਹਦੇ ਉੱਤੇ ਸੰਜੀਵ ਮਾਚਲ ਨਾਂ ਤੇ ਪੱਤਰਕਾਰ ਵੱਲੋਂ ਲਾਈਵ ਹੋ ਕੇ ਫੇਸਬੁੱਕ ਤੇ ਜਿਹੜੇ ਇਲਜ਼ਾਮ ਲਾਏ ਗਏ ਨੇ, ਖਾਸ ਤੌਰ ਤੇ ਇਲਜ਼ਾਮ ਤਾਂ ਪੁਲਿਸ ਦੇ ਵਿਚਕਾਰ ਟੁੱਟੀ ਗਿਰੀ ਜਿਹੜਾ ਉਹ ਸ਼ਬਦ ਬੋਲ ਰਿਹਾ, ਉਸ ਸੰਦਰਭ ਦੇ ਵਿੱਚ ਉਹਨੇ ਗੱਲ ਕੀਤੀ ਆ। ਔਰ ਬੀਬੀ ਚੀਨਾ ਜੀ ਕਿਸ ਤਰੀਕੇ ਨਾਲ ਸਮਝੌਤੇ ਕਰਵਾਉਂਦੇ ਨੇ ਜਾਂ ਕਿਸ ਤਰੀਕੇ ਨਾਲ ਉਹਨਾਂ ਦੇ ਖਿਲਾਫ ਕੇਸ ਦਰਜ ਕਰਵਾ ਰਹੇ ਨੇ, ਔਰ ਕਿਸ ਤਰੀਕੇ ਨਾਲ ਉਹਨਾਂ ਨੇ ਇਹ ਗੱਲ ਦੱਸੀ ਉਸ ਪੱਤਰਕਾਰ ਨੇ ਕਿ ਬੀਬੀ ਦੀ ਜਿਹੜੀ ਗਤੀਵਿਧੀਆਂ ਨੇ ਕਿਸ ਤਰੀਕੇ ਨਾਲ ਪਾਰਟੀ ਨੂੰ ਨੁਕਸਾਨ ਤੇ ਕਿਸ ਤਰੀਕੇ ਨਾਲ ਨਿੱਜੀ ਕਿਰਾਂ ਕੱਢਣ ਵਾਲੀਆਂ ਨੇ, ਇਹਦੇ ਸੰਬੰਧ ਵਿੱਚ ਉਹਨੇ ਆਪਣੇ ਦਿਲ ਦੀ ਜਿਹੜੀ ਭੜਾਸ ਆ ਸੁਖਵਿੰਦਰ ਜੀ ਉਹ ਕੱਢੀ ਆ। ਔਰ ਨਾਲ ਹੀ ਨਾਲ ਉਹਨੇ ਅੱਜ ਸਵੇਰੇ 10 ਵਜੇ ਤੱਕ ਦਾ ਸਮਾਂ ਦਿੱਤਾ, ਕਹਿੰਦਾ ਕਿ ਅੱਜ 10 ਵਜੇ ਮੈਂ DCP ਦੇ ਦਫ਼ਤਰ ਜਾਣਾ ਹੈ। ਹਿੱਸਾਪੱਤੀਆਂ ਦੀ ਵੀ ਗੱਲ ਕੀਤੀ ਉਹਨੇ, ਕਿੱਥੋਂ ਕਹਿੰਦੇ ਬੀਬੀ ਹਿੱਸਾਪੱਤੀ ਲੈਂਦੀ ਹੈ, ਕਿੰਨੀ ਕੁ ਸੱਚਾਈ ਹੈ ਉਹ ਤਾਂ ਚਲੋ ਉਹੀ ਦੱਸੇਗਾ, ਕਹਿੰਦਾ ਸਬੂਤ ਹੈ। ਹਿੱਸਾਪੱਤੀਆਂ ਦੀ ਵੀ ਗੱਲ ਕੀਤੀ ਹੈ ਕਿ ਬਹੁਤ ਥਾਵਾਂ ਤੋਂ ਹਿੱਸੇਪੱਤੀ ਲਏ ਜਾ ਰਹੇ ਆ ਔਰ ਟਾਊਟ ਰੱਖੇ ਆ ਜਿਹੜੇ ਇਕੱਠੇ ਕਰਕੇ ਦਿੰਦੇ ਆ ਬੀਬੀ ਨੂੰ ਪੈਸੇ। ਸੁਖਵਿੰਦਰ ਜੀ, ਇਹ ਮੈਂ ਇਸ ਗੱਲ ਵੱਲ ਮੈਂ ਬਾਅਦ ਚ ਲਗਾ ਸਕਾਂ, ਕਿਉਂਕਿ ਬੜੇ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਚਾਹੇ ਉਹ ਗੁਰਪ੍ਰੀਤ ਸਿੰਘ ਸੇਖੋਂ ਹੋਣ, ਚਾਹੇ ਬੀਬੀ ਸਰਬਜੀਤ ਕੌਰ ਮਾਨੂਕੇ ਹੋਵੇ, ਚਾਹੇ ਹੋਰ ਇਹੋ ਜਿਹੇ ਵਿਧਾਇਕ ਨੇ ਜਿਨ੍ਹਾਂ ਦੇ ਸਮੇਂ ਸਮੇਂ ਦੇ ਉੱਤੇ ਅਜਿਹੇ ਇਲਜ਼ਾਮ ਲੱਗਦੇ ਰਹੇ ਆ। ਤੇ ਈਵਨ ਕਿ ਤੁਸੀਂ ਇਹ ਦੇਖ ਲਓ ਕਿ ਸ਼ੀਤਲ ਉਂਗਰਾਲ ਨੇ ਵੀ, ਜਿਹੜੇ ਸਿਟਿੰਗ MLA ਆ ਜਲੰਧਰ ਤੋਂ, ਉਹਨਾਂ ਨੇ ਵੀ ਸੁਸ਼ੀਲ ਰਿੰਕੂ ਤੇ ਇਲਜ਼ਾਮ, ਇਹੋ ਜਿਹੇ ਇਲਜ਼ਾਮ ਲਾਏ। ਭਾਵ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਉੱਤੇ ਅਜਿਹੀਆਂ ਇਲਜ਼ਾਮ ਲੱਗਣੇ ਕੋਈ ਨਵਾਂ ਸਿਲਸਿਲਾ ਨਹੀਂ ਹੈਗਾ, ਇਹ ਆਮ ਵਰਤਾਰਾ ਆ ਜਿਹੜਾ ਵਰਤਾਰਾ ਹੌਲੀ ਹੌਲੀ ਸਾਹਮਣੇ ਜਿਹੜਾ ਆ ਰਿਹਾ। ਹੁਣ ਜਿਸ ਤਰੀਕੇ ਨਾਲ ਇਹ ਨਵਾਂ ਮਸਲਾ ਸਾਹਮਣੇ ਆਇਆ ਔਰ ਪੱਤਰਕਾਰ ਨੇ ਬੜਾ ਬੋਲਡ ਹੋ ਕੇ ਇਹ ਗੱਲ ਕਹੀ ਆ ਕਿ ਮਾਈਨਿੰਗ ਦੇ ਸੰਬੰਧ ਵਿੱਚ ਔਰ ਖਾਸ ਤੌਰ ਤੇ ਪੁਲਿਸ ਦੇ ਵਿੱਚ ਕੰਮ ਕਰਾਉਣ ਦੇ ਸੰਦਰਭ 'ਚ ਬੀਬੀ ਦੀ ਜਿਹੜੀ ਭੂਮਿਕਾ ਆ, ਔਰ ਬੀਬੀ ਨੇ ਟਾਊਟ ਜਿਹੜੇ ਰੱਖੇ ਨੇ, ਜਿਹੜੇ ਦਲਾਲ ਵਿੱਚ ਰੱਖੇ ਨੇ, ਕਹਿੰਦੇ ਜੀ ਉਹ ਕੀ ਕਰ ਰਹੇ ਆ, ਕਹਿੰਦੇ ਪੂਰਨ ਤੌਰ 'ਤੇ ਮੈਨੂੰ ਉਹਨਾਂ ਦੀ ਜਾਣਕਾਰੀ ਜਿਹੜੀ ਸਾਰੀ ਹੈਗੀ ਆ। ਤੇ ਇਹ ਸਾਰੇ ਸਬੂਤ ਲੈ ਕੇ ਕਹਿੰਦੇ ਕਿ ਮੈਂ ਅੱਜ DCP ਦੇ ਦਫ਼ਤਰ ਜਾਣਾ, ਉੱਥੇ ਜਾ ਕੇ ਇਹ ਸਾਰੇ ਮਸਲੇ ਨੂੰ ਪੇਸ਼ ਕਰਨਾ, ਜੇ ਤਾਂ DCP ਨੇ ਮੇਰੀ ਗੱਲ ਸੁਣ ਲਈ ਔਰ ਉਹਨਾਂ ਪੱਤਰਕਾਰ ਮਾਫ਼ ਕਰਦਾ ਉਹਨਾਂ ਦਲਾਲਾਂ ਦੇ ਖਿਲਾਫ਼ ਕਾਰਵਾਈ ਹੋਈ ਤਾਂ ਠੀਕ ਆ, ਨਹੀਂ ਤਾਂ ਕਹਿੰਦੇ ਰਸਤਾ ਜੀ ਕਹਿੰਦੇ ਨਹੀਂ ਤਾਂ ਫਿਰ ਮੈਂ ਜੀ ਜੀ ਬਿਲਕੁਲ
ਤਾਂ ਕਹਿੰਦਾ ਫਿਰ ਨਹੀਂ ਤਾਂ ਫਿਰ ਮੈਂ ਹਾਈ ਕੋਰਟ 'ਚ ਜਾਵਾਂਗਾ, ਉੱਥੇ ਜਾ ਕੇ ਜੋ ਹੋਵੇਗਾ ਫਿਰ ਵੇਖੀ ਜਾਊਗੀ ਇਸ ਦੀ ਕੀਮਤ ਜਿਹੜੀ ਆ ਬੀਬੀ ਨੂੰ ਅਦਾ ਕਰਨੀ ਪਏਗੀ। ਹੁਣ ਸੁਖਵਿੰਦਰ ਜੀ ਇਹ ਦੋਸ਼ ਜਿਹੜੇ ਉਸ ਪੱਤਰਕਾਰ ਵੱਲੋਂ ਬੀਬੀ 'ਤੇ ਲਗਾਏ ਗਏ ਨੇ ਇਹ ਕਿੰਨੇ ਕੁ ਸੱਚੇ ਨੇ ਜਾਂ ਕਿੰਨੇ ਕੁ ਝੂਠੇ ਨੇ ਇਹਦੇ ਬਾਰੇ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ, ਪਰ ਹਾਂ ਜਿਸ ਤਰੀਕੇ ਨਾਲ ਉਹ ਪੱਤਰਕਾਰ ਲਾਈਵ ਹੋ ਕੇ ਇਹ ਇਲਜ਼ਾਮ ਲਾ ਰਿਹਾ ਔਰ ਇੱਕ ਸਿਟਿੰਗ MLA 'ਤੇ ਲਾ ਰਿਹਾ ਔਰ ਸਿਟਿੰਗ MLA ਵੱਲੋਂ ਅਜੇ ਤੱਕ ਇਸ ਦੇ ਸੰਬੰਧੀ ਕੋਈ ਵੀ ਪ੍ਰਤੀਕਰਮ ਜਿਹੜਾ ਉਹ ਨਹੀਂ ਆਇਆ, ਤਾਂ ਜ਼ਰੂਰੀ ਆ ਕਿ ਇਸ ਮਸਲੇ ਦੀ ਸੁਖਵਿੰਦਰ ਦੀ ਜਾਂਚ ਜਿਹੜੀ ਹੋਣੀ ਚਾਹੀਦੀ ਹੈ, ਦੋ ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਨਿੱਤਰ ਕੇ ਸਾਹਮਣੇ ਆਵੇ। ਨਹੀਂ ਤਾਂ ਸੁਖਵਿੰਦਰ ਜੀ ਜਿਸ ਤਰੀਕੇ ਨਾਲ ਬੀਬੀ ਸਰਬਜੀਤ ਕੌਰ ਮਾਨੁਕੇ ਦੇ ਕੇਸ ਦੇ ਸੰਦਰਭ ਵਿੱਚ ਪੰਜਾਬ ਸਰਕਾਰ ਬੈਕਫੁੱਟ ਤੇ ਗਈ ਔਰ ਜਿਸ ਤਰੀਕੇ ਨਾਲ ਸਰਕਾਰ ਦੀ ਬਦਨਾਮੀ ਹੋਈ, ਚਲੋ ਬਦਨਾਮੀ ਤਾਂ ਸਰਕਾਰ ਨੇ ਮਹਿਸੂਸ ਨਹੀਂ ਕੀਤੀ ਉਹਦਾ ਗੱਲ ਵੱਖਰੀ ਆ, ਪਰ ਜਿਸ ਤਰੀਕੇ ਨਾਲ ਸਰਕਾਰ ਦੀ ਉਸ ਸਮੇਂ ਤੋਹੀ ਤੋਹੀ ਹੋਈ ਤੇ ਹੁਣ ਜਿਸ ਤਰੀਕੇ ਨਾਲ ਇਸ ਹਲਕਾ ਵਿਧਾਇਕ ਬੀਬੀ ਰਜਿੰਦਰਪਾਲ ਕੁਸ਼ੀਨਰ ਦੇ ਸੰਦਰਭ 'ਚ ਇਹ ਪੱਤਰਕਾਰ ਨਿੱਤਰ ਕੇ ਸਾਹਮਣੇ ਆਇਆ ਤੇ ਲੱਗਦਾ ਕਿ ਪੱਤਰਕਾਰ ਤਾਂ ਫਿਰ ਪੱਤਰਕਾਰ ਹੀ ਹੈ, ਜੇਕਰ ਉਹ ਆਪਣੇ ਮੁੱਦਿਆਂ ਤੋਂ ਪਛਾਣ ਨਾ ਹਟਿਆ ਤਾਂ ਪੱਤਰਕਾਰ ਤੇ ਬੀਬੀ ਦੀ ਵਿਚਕਾਰ ਦੀ ਲੜਾਈ ਜਿਹੜੀ ਇਸ ਤਰ੍ਹਾਂ ਹੋਵੇ ਕਿ ਪੰਜਾਬ ਸਰਕਾਰ ਵਾਸਤੇ ਹੋਰ ਬਦਨਾਮੀ ਦਾ ਸਬੱਬ ਬਣੇ। ਸੋ ਚਾਹੀਦਾ ਆ ਕਿ ਇਸ ਮੁੱਦੇ ਦੀ ਜਿਹੜੀ ਜਾਂਚ ਆ ਉਹ ਸੁਖਵਿੰਦਰ ਜੀ ਉੱਚ ਪੱਧਰੀ ਹੋਣੀ ਚਾਹੀਦੀ ਆ, ਜਿਹੜਾ ਸੱਚਾ ਆ ਜਿਹੜਾ ਝੂਠਾ ਉਹ ਸਾਰਾ ਲੋਕਾਂ ਦੇ ਸਾਹਮਣੇ ਪਤਾ ਹੋਣਾ ਚਾਹੀਦਾ। ਨਹੀਂ ਤਾਂ ਇਹੋ ਜਿਹੇ ਇਲਜ਼ਾਮ ਜਿਸ ਤਰੀਕੇ ਨਾਲ ਬੀਤੇ ਦੌਰਾਂ 'ਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਮੰਤਰੀਆਂ ਤੇ ਲੱਗ ਰਹੇ ਨੇ ਇਹਨਾਂ ਦੀ ਵਾਸਤੇ ਬਦਨਾਮੀ ਦਾ ਸਬੱਬ ਸੁਖਵਿੰਦਰ ਜੀ ਜ਼ਰੂਰ ਬਣ ਰਹੀ। ਬਿਲਕੁਲ, ਚਲੋ ਅਖੀ ਸਾਹਿਬ ਦੇਖਦੇ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਬੀਬੀ ਦੇ ਖਿਲਾਫ ਨਿਕਲ ਕੇ ਸਾਹਮਣੇ ਆਉਂਦਾ, ਕਿੰਨੇ ਇਲਜ਼ਾਮ ਸੱਚੇ ਝੂਠੇ ਦਾ ਪਤਾ ਲੱਗ ਜੂ। ਤਾਂ ਫਿਲਹਾਲ ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ। ਰਾਜਸਥਾਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜਿਨ੍ਹਾਂ ਦੇ ਵੱਲੋਂ ਇਹਨਾਂ ਮੁਕਾਬਲਾ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।